ਕਿਆ ਗੁਣ ਤੇਰੇ ਸਾਰ ਸਮਾਨੇ, ਮੋਹਿ ਨਿਰਗੁਣ ਕੇ ਦਾਤਾਰੇ। ਬੈ ਖਰੀਦ ਕਿਆ ਕਰੇ ਚਤੁਰਾਈ, ਲਾਲ ਰੰਗੀਲੇ ਪ੍ਰੀਤਮ ਮਨ ਮੋਹਨ, ਤੇਰੇ ਦਰਸ਼ਨ ਕੋ ਹਮ ਬਾਰੇ, ਤੇਰੇ ਦਰ ਹਮ ਬਾਰੇ। ਪ੍ਰੀਤਮ ਚਰਨੀ
ਸਾਹਿਬ ਗੱਚਦਾ ਗਲਾ ਕਹਿੰਦੇ ਨੇ ਜੋ ਉਹਦਾ ਹੁਕਮ ਹੈ, ਜੋ ਜੋ ਤੇਰਾ ਹੁਕਮ ਤਿਵੇਂ ਤਿਵ ਹੋਵਣ। ਗਲਾ ਢਿੱਲਾ ਹੈ ਪਰ ਜੇ ਸੰਗਤ ਚਾਹੇ ਤਾਂ ਨਾਲ ਜਪ ਸਕਦੀ ਹੈ, ਜੇ ਆਪਣਾ ਮਨ ਇਕਾਗਰ ਕਰੇ, ਕਿਉਂਕਿ ਜਪਣਾ ਮੰਨਣੇ ਹੈ ਮੁੱਖੇ ਨਹੀਂ ਹੈ। ਬਹੁਤ ਵਾਰੀ ਕੀਰਤਨ ਕਿਹਾ ਕਿ ਸੰਗਤ ਮਿਲਣ ਤੋਂ ਜ਼ਿਆਦਾ ਗੁਰੂ ਦੇ ਪ੍ਰੇਮ ਨੂੰ ਆਏ, ਬਾਣੀ ਪੜ੍ਹਨ ਨੂੰ ਸੁਣਨ ਨੂੰ, ਸੇਵਕ ਸਿੱਖ ਜਨ ਸਭ ਆਵੈ ਸਭ ਗਾਵੈ ਹਰ ਹਰ ਉੱਤਮ ਬਾਣੀ। ਗਾਵਿਆ ਸੁਣਿਆ ਤਿਲਕਾ ਥਾਏ ਪਵੇ, ਜਿਵੇਂ ਸਤਿਗੁਰ ਕੀ ਆਗਿਆ ਸਤ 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 ਕਰ। ਆਗਿਆ ਦਾ ਮਤਲਬ ਹੈ ਕਿ ਗੁਰੂ ਦੇ ਬਾਣੀ 'ਚ ਪਾਣਾ ਅਕਾਲ ਪੁਰਖ ਦਾ ਹੈ, ਜਿਵੇਂ ਗੁਰੂਆਂ ਨੇ ਮੰਨਿਆ ਹੈ, ਭਗਤਾਂ ਨੇ ਮੰਨਿਆ ਹੈ, ਹਰ ਮਨੁੱਖ ਨੂੰ ਮੰਨਣ ਦਾ ਪਾਣਾ ਇਹੀ ਤਜੀਦ ਹੈ ਸਭ। ਇਹ ਮਹੀਨਾ ਵਿਸਾਖ ਦਾ ਬੜਾ ਉੱਤਮ ਹੈ, ਜਿਹੜੇ ਪ੍ਰੀਤਮ ਦੇ ਚਰਨੀ ਲੱਗ ਗਏ ਉਤਰ ਗਏ। ਹਰ ਮਹੀਨੇ ਸਾਨੂੰ ਇੱਕ ਨਵਾਂ ਨਵੇਕਲਾ ਅਵਸਰ ਮਿਲਦਾ ਹੈ ਗੁਰੂ ਨਾਲ ਜੁੜਨ ਦਾ, ਸ਼ਬਦ ਨਾਲ ਜੁੜਨ ਦਾ। ਜੇ ਕਿਧਰੇ ਆਪਣਾ ਮਨ ਬਣਾ ਲਈਏ, ਸਾਰੇ ਰਲ ਕੇ ਜਪੀਏ ਤਾਂ ਸਾਡਾ ਇਹ ਲੋਕ ਪ੍ਰਲੋਕ ਦੋਵੇਂ ਸਮਾਂ ਹੈ। ਪਰ ਜੇ ਅਸੀਂ ਜਪੀਏ, ਜਪਣਾ ਮੰਨਣੇ ਹੈ ਵਾਰ ਵਾਰ ਕਿਹਾ, ਮਨ ਜਾਣ ਤਾਂ ਸਭ ਬਾਤ ਜਾਣ ਕਹੀ ਔਗਣ, ਜਾਣਦਿਆਂ ਹੋਇਆਂ ਵੀ ਇਹ ਚਾਹੁੰਦਾ ਹੈ ਕਿ ਜੇ ਮੈਂ ਤੇਰੇ ਚਰਨੀ ਲੱਗ ਗਿਆ ਤਾਂ ਮੈਨੂੰ ਸਭ ਕੁਛ ਛੱਡਣਾ ਪਏਗਾ, ਮੈਨੂੰ ਸਭ ਵਿਕਾਰ ਤਿਆਗਣੇ ਪਏਗਾ। ਉਸ ਪਾਸੇ ਨਹੀਂ ਆਉਂਦਾ ਕਿ ਵਾਰ ਵਾਰ ਗੱਲ ਕਰਦਾ ਪਦਾਰਥਾਂ ਦੀ, ਅਤੇ ਆਪਾਂ ਉਹ ਗੱਲ ਕਰੀਏ ਜਿਸ ਨਾਲ ਸਾਡਾ ਮਨ ਸਬਰ ਜਾਏ।
ਆ ਜਾਂਦੀ ਹੈ। ਹਰ ਸਾਜਨ ਪੁਰਸ ਵਿਸਾਰ ਲੱਗੇ ਮਾਇਆ ਤਰੋ, ਜਿਨ੍ਹਾਂ ਦਾ ਪਤੀ ਪਰਮੇਸ਼ਵਰ ਵਿਛੜ ਗਿਆ ਹੈ ਉਹਨਾਂ ਨੂੰ ਬੜੇ ਰੋਗ ਭਿਆਨਕ ਪਰਮੇਸ਼ਵਰ ਦੇ ਭੁੱਲਿਆਂ ਵਿਆਪਣ ਸਭੇ ਰੋਗ ਬੇਮੁਖ ਹੋਏ ਰਾਮ ਸੀ ਲੱਗੇ ਜਨਮ ਵਿਜੋ, ਖਿਣ ਮੇਰੇ ਕੌੜੇ ਹੋਏ ਗਏ ਖਿਣ ਚ ਜ਼ਿਆਦਾ ਟਾਈਮ ਨਹੀਂ ਲੱਗਾ ਜਿਤੜੇ ਮਾਇਆ ਕੋ। ਅਤੇ ਜੇ ਬਚਣਾ ਹੈ ਤਾਂ ਉਹ ਹੈ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸ਼ਬਦ। ਮਨ ਦੀ ਇਕਾਗਰਤਾ ਬਹੁਤ ਜ਼ਰੂਰੀ ਹੈ। ਮਨ ਇਕਾਗਰ ਹੈ ਤਾਂ ਸਭ ਕੁਛ ਹੈ ਇਸ ਸੰਸਾਰ ਤੋਂ। ਮਨ ਦੀ ਸ਼ਾਂਤੀ ਅਤੇ ਸ਼ਾਂਤੀ ਲੈਣ ਵਾਸਤੇ ਹੀ ਜਨਮ ਮਿਲਿਆ ਹੈ, ਆਨੰਦ ਲੈਣ ਵਾਸਤੇ। ਪਦਾਰਥ ਤਾਂ ਸਾਡਾ ਇੱਕ ਅਲੱਗ ਵਿਸ਼ਾ ਹੈ। ਪਦਾਰਥ ਸੁੱਖ ਦਿੰਦੇ ਤਾਂ ਗੁਰੂ ਪਿਆਰਿਓ ਰਾਜੇ ਮਹਾਰਾਜੇ ਸਭ ਤੋਂ ਪਹਿਲਾਂ ਸੁੱਖ ਉਹਨਾਂ ਕੋਲ ਹੋਣਾ ਸੀ, ਸਾਡੇ ਕੋਲ ਨਹੀਂ, ਆਮ ਮਨੁੱਖ ਕੋਲ ਨਹੀਂ। ਪਰ ਉਹ ਵੀ ਵੱਡੇ ਵੱਡੇ ਜੋ ਦੀਸੇ ਲੋਕ ਦਿਲ ਤੋਂ ਵਿਆਪੀ ਚਿੰਤਾ ਰੋ, ਕੌਣ ਵੱਡਾ ਮਾਇਆ ਵਡਿਆਈ। ਫਿਰ ਕਹਿੰਦੇ ਨਹੀਂ ਸੋ ਵੱਡਾ ਜਿਨ ਰਾਮ ਨੇ ਬੁਲਾਏ, ਸਭ ਤੋਂ ਵੱਡਾ ਤੇ ਉਹ ਏ ਜਿਨ ਰਾਮ ਦੇ ਨਾਮ, ਰਾਮ ਨਾਮ ਜੋ ਕਰੇ ਵਿਚਾਰਾ ਤਉ ਪਵਜਲ ਤਰਤ ਨਾ ਲਾਗੇ ਬਾਰਾ। ਉਹਨੂੰ ਇਸ ਪਵਜਲ ਜਗਤ ਸੰਸਾਰ ਤੋਂ ਤਰਦਿਆਂ ਕੋਈ ਟਾਈਮ ਨਹੀਂ, ਕੋਈ ਮਿੰਟ ਨਹੀਂ ਲੱਗਦਾ। ਪਰ ਜਿਹੜਾ ਵਿਚਾਰ ਕਰੇ ਕਿ ਮੈਂ ਆਇਆ ਕਿਸ ਕਰਕੇ, ਮੈਂ ਪ੍ਰਾਣੀ ਤੂੰ ਕਿਹੜੇ ਕਰਕੇ ਆਇਆ, ਤੂੰ ਕਾਹੇ ਢੋਲੇ ਪ੍ਰਾਣੀ ਆ ਕਿਸ ਕਰਕੇ। ਮਨੁੱਖ ਭੁੱਲ ਜਾਂਦਾ ਹੈ, ਭੁੱਲਣ ਹਾਰ ਹਾਂ। ਪਰ ਮਹਾਰਾਜ ਕਿਰਪਾ ਕਰਨ ਇਸ ਨੂੰ ਨਾ ਵਿਸਾਰੀਏ। ਆਓ ਕਿ ਪਿਤਾ ਕਹਿੰਦੇ ਸਨ ਗੱਲ ਕਹਿ ਰਹੇ ਪੁੱਤਰ ਪਲੱਤਰ ਨਾ ਸੰਗਤ ਤੁਹਾਡੇ ਨਾਲ
ਕਿਸੇ ਵੇਲੇ ਨਹੀਂ ਜਾਣਾ। ਮੰਜੀ ਤੇ ਪਿਆ ਸਵਾਸ ਮੁੱਲ ਲੈਣ ਵਾਸਤੇ ਕਿੰਨੇ ਤਿਆਰ ਹਾਂ, ਪਰ
ਜਿੰਦਿਆਂ ਜਾਂਦਿਆਂ ਜਿੰਦਿਆਂ ਜਾਗਦਿਆਂ ਉਹਨਾਂ ਸਵਾਸਾਂ ਨੂੰ ਮੁੱਲ ਲੈਣ ਦੀ ਸਾਡੀ ਕੋਈ ਇੱਛਾ ਨਹੀਂ। ਉਹ ਅਜਾਇਆ ਜਾਈ ਜਾ ਰਹੇ, ਸਮਾਂ ਲੈਣੇ ਨਹੀਂ ਆ ਰਹੇ, ਕੀਮਤੀ ਸਮਾਂ। ਅਤੇ ਇਸ ਕਰਕੇ ਕੀਮਤੀ ਸਮਾਂ ਅੱਖਾਂ ਨਹੀਂ ਵਿਚਣੀਆਂ, ਚੁੱਪਣੇ ਪੈਣਾ। ਜਪੋ, ਆਓ ਜੀ ਕਿਵੇਂ ਜਪੀਏ ਸਾਰੇ ਜਣੇ।
ਬਿਨ ਅੱਗੇ ਲਈਏ ਖੋ ਮਹੀਨਾ ਜਿਹੜਾ ਸਾਨੂੰ ਮਿਲਿਆ ਸੀ ਸਤਸੰਗ ਦੀ ਹਰ ਰੋਜ਼ ਪੜ੍ਹਨ ਵਾਸਤੇ ਹਰ ਘੜੀ ਪੜ੍ਹਨ ਵਾਸਤੇ ਜੇ ਮਹੀਨਾ ਇੱਕ ਦਿਨ ਪੜ੍ਹਨਾ ਹੁੰਦਾ ਤਾਂ ਮਹੀਨੇ 'ਚ ਇੱਕੀ ਦਿਨ ਹੁੰਦਾ ਤੀਹ ਦਿਨ ਇਕੱਤੀ ਦਿਨਾਂ ਹੁੰਦਾ ਸਮਾਂ ਅਸੀਂ ਜ਼ਿਆਦਾ ਮੰਗਦੇ ਹਾਂ ਨਾਮ ਘੱਟ ਇੱਕ ਨਾਮ ਤੋਂ ਬਿਨਾਂ ਇੱਕ ਤੇਰਾ ਨਾਮ ਨਾਮ ਤੇਰਾ ਆਧਾਰ ਗਿਆ ਅਨਕਾਹੇ ਰਤੜਿਆ ਵਾਟ ਦਹੇਲੀ ਰਾਮ ਪਾਪ ਕਮਾਵਦਿਆ ਤੇਰਾ ਕੋਏ ਨਾ ਮਿਲੀ ਰਾਮ ਇੱਕ ਸਹਰ ਕੇ ਨਾਮ ਬਾਜੋ ਆਣ ਕਾਜ ਸਿਆਣੀ ਬਣਵੰਤ ਨਾਨਕ ਹਰ ਲੇਖ ਲਿਖਿਆ ਪਰਮ ਮੋਹ ਭੁਲਾਣੀ ਅੱਗੇ ਲਿਖਿਆ ਗੁਰੂ ਨੇ ਯਾਦ ਲਿਖਾ ਧਰਮ ਪਿਆ ਤਿਲ ਪੀੜੇ ਕਾਣੀ ਨਾ ਪੀੜਿਆ ਜਾਏਗਾ ਵੇਖ ਫਰੀਦਾ ਜੇਠੀਆ ਦਾੜੀ ਹੋਈ ਅੱਗੋਂ ਆ ਗਿਆ ਨੇੜਾ ਬੰਦਿਆ ਅੱਗਾ ਨੇੜੇ ਅੱਗੋਂ ਨੇੜੇ ਆਇਆ ਵੇਖ ਫਰੀਦਾ ਜੇਠੀਆ ਜੇਸਰ ਦੀਆ ਤਲਾਏ ਕਮਾਦੇ ਔਰ ਕਾਗਦੇ ਕੁੰਨੇ ਕੋਇਲਾਏ ਮੰਦੇ ਅਮਲ ਕਰਿੰਦੇ ਹਾਂ ਇਹ ਸਜ਼ਾ ਤੁਹਾਨੂੰ ਕਪਾਹ ਬੀਜਦੇ ਬੜੇ ਪਿਆਰ ਨਾਲ ਹਨ ਆਪਾਂ ਰਜਾਈ ਲੈ ਲੈਂਦੇ ਹਾਂ ਉੱਪਰ ਕਾਟਨ ਦੀ ਰਜਾਈ ਹੈ ਵਧੀਆ ਕਦੀ ਕਪਾਹ ਨੂੰ ਪੁੱਛ ਕੇ ਵੇਖੋ ਕਿੱਥੋਂ ਆਈ ਹੈ ਕਿਵੇਂ ਆਈ ਹੈ ਕਿਵੇਂ ਬਣੀ ਹੈ ਕਿਸ ਤਰ੍ਹਾਂ ਪਿੰਜੀਆ ਜਾਂਦਾ ਉਹਨੂੰ ਰੋਜ਼ ਤਿਲਾਂ ਨੂੰ ਪੁੱਛੋ ਤੁਹਾਡਾ ਤੇਲ ਕਿਵੇਂ ਕੱਢਿਆ ਜਾਂਦਾ ਇੱਦਾਂ ਵੀ ਸਾਡਾ ਹਾਲ ਇਹ ਹੀ ਹੋਣਾ ਪਰਮਾਤਮਾ ਕਹਿ ਰਿਹਾ ਇੱਕ ਸਹਰ ਕੇ ਨਾਮ ਬਿਨ ਅੱਗੇ ਸਭ ਕੁਝ ਖੋ ਲਿਆ ਜਾਣਾ ਤੁਹਾਡੇ ਕੋਲ ਇੱਥੇ ਹੀ ਨਹੀਂ ਪਹਿਲੀ ਗੱਲ ਜਾਣ ਦੇਣਾ ਅੱਗੇ ਤਾਂ ਕੁਛ ਨਹੀਂ ਹੋਣਾ ਜੇ ਗੁਰਬਾਣੀ ਨੂੰ ਸੱਚ ਮੰਨੀਏ ਆਪਣਾ ਜੀਵਨ ਦਾ ਆਧਾਰ ਮੰਨੀਏ ਤਾਂ ਬਾਣੀ ਸਾਨੂੰ ਚੋਟ ਮਾਰਦੀ ਤੇ ਬੰਦਿਆ ਅੱਜ ਸਮਝ ਅੱਜ ਤੇਰੇ ਕੋਲ ਦਿਨ ਹੈ ਤੇਰੇ ਕੋਲ ਸਮਾਂ ਹੈ ਕੱਲ੍ਹ ਦਾ ਤੇਰਾ ਪਤਾ ਨਹੀਂ ਕੱਲ੍ਹ ਕੀ ਹੋਏ ਤੇਰੇ ਨਾਲ ਆਓ ਕੀ ਕਹਿੰਦੇ ਨੇ ਮੰਗਣਾ
Oh,
ਧੰਨ ਬਾਬਾ ਨਾਨਕ ਜੀ ਦਾ ਜਨਮ ਵੀ ਵਿਸਾਖ ਦਾ ਕੱਲ੍ਹ ਵੀ ਦੱਸਿਆ ਸੀ ਕੀਰਤਨ ਵਿਸਾਖ ਦਾ ਮਹੀਨਾ ਹਰ ਦਿਨ ਵੀ ਸੁਹਾਵਣਾ ਹਰ ਮਹੀਨਾ ਵੀ ਪਰ ਜਿਹੜਾ ਦਿਨ ਸਾਡਾ ਅੱਗੇ ਆ ਰਿਹਾ ਉਹ ਵੀ ਸੁਹਾਵਣਾ ਹਰ ਦਿਨ ਸਾਨੂੰ ਕੁਛ ਨਾ ਕੁਛ ਸਿੱਖਣ ਨੂੰ ਮਿਲਦਾ ਵਿਸਾਖ ਦਾ ਮਹੀਨਾ ਬਾਬੇ ਨਾਨਕ ਦਾ ਜਨਮ ਹੈ ਪਰ ਅੱਜ ਤੱਕ ਅਸੀਂ ਅਕਤੂਬਰ ਨਵੰਬਰ 'ਚ ਹੀ ਮਨਾਉਂਦੇ ਪਰ ਮਨਾਉਣ ਨੂੰ ਕੁਛ ਨਹੀਂ ਹੈ ਜੇ ਅਸੀਂ ਮੰਨਦੇ ਹਾਂ ਗੁਰਬਾਣੀ ਨੂੰ ਹਰ ਜਗ੍ਹਾ ਜਾ ਕੇ ਮੱਥਾ ਟੇਕਦੇ ਹਾਂ ਟੇਕਣ ਨਾਲ ਕੁਛ ਨਹੀਂ ਹੈ ਜੇ ਅਸੀਂ ਮੰਨੀਏ ਮੰਨਣਾ ਜਿਨ੍ਹਾਂ ਨੇ ਮੰਨਿਆ ਉਹਨਾਂ ਨੇ ਪੂਰਨ ਗੱਲ ਪਾਈ ਹੈ ਬਾਬਾ ਜੀ ਬਾਬਾ ਪੂਰਨ ਸਿੰਘ ਜੀ ਕਿੰਨੇ ਕੁ ਗੁਰਦੁਆਰੇ ਦੇ ਦਰਸ਼ਨ ਉਹਨਾਂ ਨੂੰ ਕੀਤੇ ਘਰ 'ਚ ਵੀ ਬਹੁਤ ਘੱਟ ਰਹੇ ਪਰਿਵਾਰ ਵਿੱਚ ਵੀ ਬਹੁਤ ਘੱਟ ਪਰ ਮੰਨ ਲਿਆ ਇੱਕ ਛੋਟਾ ਜਿਹਾ ਗੁਟਕਾ ਦੱਸਦੇ ਸੀ 1 ਰੁਪਏ ਦਾ ਉਸ ਸਮੇਂ ਲਿਆ ਸੀ ਉਹਦੇ 'ਤੇ ਕੱਪੜਾ ਚੜ੍ਹਾ ਕੇ ਵਧੀਆ ਆਪਣੇ ਕੋਲ ਰੱਖਿਆ ਜਿਸ ਸਮੇਂ ਵੇਖਿਆ ਕੋਈ ਨਜ਼ਦੀਕ ਗੁਰਦੁਆਰਾ ਕਿਧਰੇ ਕੋਈ ਜਗ੍ਹਾ ਨਹੀਂ ਹੈ ਉਸੇ ਹੁਕਮਨਾਮਾ ਲੈ ਲੈਂਦੇ 5 ਬਾਣੀਆਂ ਦਾ ਸੰਗ੍ਰਹਿ ਛੋਟਾ ਜਿਹਾ ਪੁਰਾਣਾ ਬਹੁਤ ਪੁਰਾਣਾ 60-70 ਸਾਲ ਪੁਰਾਣਾ ਹੋਇਆ ਜਿਨ੍ਹਾਂ ਨੇ ਸੰਭਾਲ ਕਰਨੀ ਹੈ ਜਿਨ੍ਹਾਂ ਨੇ ਕੁਝ ਖੱਟਣਾ ਹੈ ਉਹਨਾਂ ਕੋਲ ਤਾਂ ਇਹ ਜੀਵਨ ਹੈ ਅਤੇ ਜਿਨ੍ਹਾਂ ਕੋਲ ਸਭ ਕੁਝ ਹੁੰਦਿਆਂ ਹੋਇਆਂ ਵੀ ਅਧੂਰੇ ਨੇ ਉਹਨਾਂ ਦੇ ਜੀਵਨ ਦਾ ਸਾਹਮਣੇ ਪਲਚ ਸਗਲੀ ਨੂੰ ਉੱਠੇ ਧੰਦੇ ਟੋ ਫਿਰ ਰੋ ਰਹੇ ਨੇ ਤੜਫ ਰਹੇ ਨੇ ਅੱਜ ਵੀ ਆਓ ਸਾਰੇ ਜਣੇ
ਮਨ ਇੰਨਾ ਖੁਸ਼ ਹੁੰਦਾ ਪਰ ਗਲਾ ਅੱਜ ਸਾਥ ਨਹੀਂ ਦੇ ਰਿਹਾ। ਮਨ ਦੇ ਅੰਦਰ ਮੱਛੀ ਦੀ ਤਰ੍ਹਾਂ ਤਰ੍ਹਾਂ ਉੱਠਦੀ ਹੈ ਕਿ ਬੋਲੀਏ ਕੁਛ ਜ਼ੋਰ ਲਾਈਏ, ਪਰ ਕਈ ਵਾਰੀ ਰੱਬ ਦੇ ਇਮਤਿਹਾਨ ਗੁਰੂ ਪਾਤਸ਼ਾਹ ਨੂੰ ਉੱਤੀ ਤਵੀ 'ਤੇ ਬੈਠੇ ਦੇਖਿਆ, ਪੰਜਵੇਂ ਪਾਤਸ਼ਾਹ ਨੂੰ ਜਿਨ੍ਹਾਂ ਨੇ ਸਾਰਾ ਜਗਤ ਰਚਿਆ, ਸੰਤ ਮੀਆਂ ਮੀਰ ਜੀ ਵਰਗੇ ਵੀ ਥੱਲੇ ਗੋਡਿਆਂ ਨੇ ਪਾਰ ਡਿੱਗ ਪਏ, ਤਸਵੀਰ ਡਿੱਗ ਪਈ। ਇੰਨਾ ਵੈਰਾਗ ਕਿ ਕਲਯੁੱਗ ਦੇ ਜਹਾਜ਼ ਅੱਜ ਕਿੱਥੇ ਬੈਠੇ? ਤਾਰਨ ਵਾਲੇ, ਸਾਨੂੰ ਬਚਾਉਣ ਵਾਲੇ, ਸਾਨੂੰ ਸਵਾਸ ਦੇਣ ਵਾਲੇ, ਜਗਤ ਦੀ ਰਚਨਾ ਕਰਨ ਵਾਲੇ ਅੱਜ ਆਪ ਹੀ ਤੁਸੀਂ ਇਹ ਚੱਲ ਰਹੇ। ਮੈਂ ਪਿਛਲੀ ਵਾਰੀ ਕੀਰਤਨ 'ਚ ਵੀ ਕਿਹਾ ਸੀ, ਇਮਤਿਹਾਨ ਸਭ ਦੇ ਹੁੰਦੇ ਹਨ। ਇਹ ਨਾ ਕਹੋ ਕਿ ਸੰਤਾਂ ਦੀ ਲਾਈਫ ਸੌਖੀ ਹੈ, ਇਹ ਨਾ ਕਹੋ ਕਿ ਸਾਧੂ ਸੌਖਾ ਹੈ। ਬਸ ਮਨ ਦੀ ਖੇਡ ਹੈ, ਕਿਸੇ ਨੂੰ ਫਰਕ ਪੈਂਦਾ ਹੈ, ਕਿਸੇ ਨੂੰ ਨਹੀਂ ਪੈਂਦਾ। ਜਿਨ੍ਹਾਂ ਨੇ ਆਪਣਾ ਆਪ ਵੇਚ ਦਿੱਤਾ ਫਿਰ ਉਹਨਾਂ ਦਾ ਆਪਣੇ ਆਪ ਕੋਲ ਕੁਛ ਹੈ ਹੀ ਨਹੀਂ। ਨਾਮ ਐਸਾ ਮਿਲਦਾ ਬੜਾ ਮੁਸ਼ਕਿਲ ਹੈ, ਪਰ ਜਦੋਂ ਮਿਲ ਜਾਂਦਾ ਫਿਰ ਜ਼ਬਾਨ ਕੱਟ ਵੀ ਜਾਏ, ਕੰਨ ਬੰਦ ਵੀ ਹੋ ਜਾਣ, ਹੱਥ ਵੀ ਕੱਟ ਦਿਓ, ਪੈਰ ਵੀ ਕੱਟ ਦਿਓ, ਨਾਮ ਨਹੀਂ ਰੁਕਦਾ। ਪੰਚਨ ਸਿਓ ਭਗਤ ਨਾਮ ਦੇਵ ਜੀ ਕਹਿੰਦੇ ਨੇ, ਪਾਈਏ ਨਹੀਂ ਤੋੜ ਮਨ ਦੇ ਰਾਮ ਲਈ ਆਏ, ਅਬ ਮੋਹੇ ਰਾਮ ਆਪਣਾ ਕਰ ਜਾਣੇ, ਸਹਿਜ ਸਬਾਈ ਮੇਰਾ ਮਨ ਮਾਨੇ। ਬ੍ਰਹਮੇ ਕਥ ਕਥ ਅੰਤ ਨਾ ਪਾਇਆ, ਬ੍ਰਹਮੇ ਨੇ ਵੀ ਕਿਸੇ ਨੇ ਵੀ ਅੰਤ ਨਹੀਂ ਪਾਇਆ ਉਹਨੇ। ਹਾਂ ਥੋੜ੍ਹਾ ਜਿਹਾ ਵਿਸਥਾਰ ਕਰ ਲਈਏ, ਵਿਚਾਰ ਕਰ ਲਈਏ, ਉਹਦੇ ਗੁਣ ਗਾ ਲਈਏ, ਸਿਫਤ ਸਲਾਹ ਕਰ ਲਈਏ, ਇਤਨਾ ਹੀ ਬਹੁਤ। ਤੇਰਾ ਅੰਤ ਕਿਸੇ ਨੇ ਨਹੀਂ ਪਾਇਆ, ਸੁਰਖ ਮੱਛ ਪਿਆਲ ਕਿਸੇ ਨੇ ਵੀ ਨਹੀਂ ਪਾਇਆ। ਆਓ ਮਹਾਰਾਜ ਕਿਰਪਾ ਕਰੇ, ਸ਼ਬਦ ਬੜੇ ਪਿਆਰ ਦੇ ਨਾਲ ਤਿਆਰ ਕੀਤੇ ਸਨ ਅੱਜ, ਪਰ ਸਰੀਰ ਥੋੜ੍ਹਾ ਜਿਹਾ, ਸਰੀਰ ਨਹੀਂ ਹੈ ਮਨ ਹੈ। ਇਸ ਕਰਕੇ ਦੋਸ਼ਤਾ ਵੱਕਰ ਨੂੰ ਪੁੱਛਿਆ ਨਾ ਕਿਸੇ ਨੇ, ਤੂੰ ਦੁਬਲਾ ਪਤਲਾ ਕਾਲਾ ਪੀਲਾ 8-3 ਚੱਕਰ ਪਏ, ਤੂੰ ਕੀ ਆਪ ਦੱਸੇਗਾ ਰਾਜੇ ਨੂੰ, ਤੂੰ ਕੀ ਗਿਆਨ ਦਏਗਾ? ਸਭ ਨੇ ਤਾੜੀਆਂ ਮਾਰੀਆਂ, ਸਭ ਨੇ ਹਾਸਾ ਖੇਡਾ ਕੀਤਾ, ਪਰ ਅਸ਼ਟਾਵਕਰ ਮਨ ਦਾ ਇੰਨਾ ਪੱਕਾ ਸੀ ਚੁੱਪ ਰਿਹਾ। ਰਾਜੇ ਨੂੰ ਆ ਕੇ ਕਹਿੰਦੇ, ਰਾਜਾ ਦਰਬਾਰ ਆਇਆ ਕਿ ਚਵਾਰਾਂ ਦੀ ਬਰਾਤ, ਚੰਮ ਦੀ ਬਰਾਤ ਲੈ ਕੇ ਬੈਠਾ ਹੈ? ਕੋਈ ਇੱਕ ਵੀ ਕਿਸਮ ਦਾ ਡਰ ਉਹਦੇ ਸ਼ਿਕਵਾ ਉਹਦੇ ਮੱਥੇ 'ਤੇ? ਸਾਰੇ ਚੁੱਪ ਕਰ ਗਏ, ਸਾਰੇ ਹੀ ਚੁੱਪ। ਕਿਉਂ? ਸੱਚ ਕੜਵਾ ਹੈ, ਸੱਚ ਨੂੰ ਜਾਣਨ ਵਾਸਤੇ ਸੱਚ ਦਾ ਰੂਪ ਬੰਨਣਾ ਪੈਂਦਾ ਹੈ। ਅਤੇ ਸਤਿਗੁਰ ਜਿਹੜਾ ਮੇਰਾ ਉਹ ਸਰਬਪ੍ਰਿਤ ਪਲ ਹੈ, ਸਤਿਗੁਰ ਮੇਰਾ ਮਾਰਦੀ ਵਾਲੇ ਤੋਂ ਭਾਵ ਹੈ। ਤਨ ਮੁੱਕ ਜਾਂਦਾ ਹੈ, ਮਨ ਮਰਿਆ ਹੋਇਆ ਫਿਰ ਜੀਵਿਤ ਹੋ ਜਾਂਦਾ। ਆਓ ਪਰਮਾਤਮਾ ਕਿਸ ਤਰ੍ਹਾਂ ਬਖਸ਼ਿਸ਼ ਕਰਦੇ ਨੇ, ਸਤਿਗੁਰ ਮੇਰਾ